Sandy. कोट पराध हमारी खंडो अनेक विधि समझाओ हम अज्ञान अलप मत थोड़ी तुम्हें अपन बिरद रखा तुमरी शरण तुम्हारी आसा तुम ही सजन सुहेले राखो राखण हार दयाला नानक करके गोले परम सम्मान योग सतगुरु गुरु गरीब निवाज पिता चावर शतर तखत दे मालक दास पाठियों की जोत शब्द गुरु ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੱਜ ਦੇ ਵਿਸ਼ੇਸ਼ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੇ ਅਤਿ ਸਤਿਕਾਰਯੋਗ ਸਤਿ ਸੰਗੀ ਪਿਆਰਿਓ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਸੱਤਵੇਂ ਮਾਲਕ ਜੀ ਤਿੰਨਾਂ ਦੇ ਪਾਵਨ ਪ੍ਰਕਾਸ਼ ਪੁਰਬ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਤੌਰ 'ਤੇ ਅੱਜ ਦੀਵਾਨ ਸਜਾਏ ਗਏ ਹਨ ਭਾਈ ਸਾਹਿਬ ਜੀ ਗੁਰੂ ਮਹਿਮਾ ਦੇ ਵਿੱਚ ਗੁਰੂ ਸ਼ੋਭਾ ਦੇ ਵਿੱਚ ਕੀਰਤਨ ਆਪ ਸੰਗਤਾਂ ਨੂੰ ਸਰਵਨ ਕਰਵਾ ਰਹੇ ਸਨ ਨਾਰਾਇਣ ਨਰਪਤ ਨਮਸਕਾਰ ਹੈ ਐਸੇ ਗੁਰੂ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇ ਗੁਰੂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਜੇਵਟ ਆਪ ਜਾਣੇ ਆਪ ਜਿੰਨਾ ਵੱਡਾ ਉਹ ਆਪ ਹੈ ਉਹ ਆਪ ਹੀ ਜਾਣ ਸਕਦਾ ਹੈ ਆਪਣੀ ਮਹਿਮਾ ਨੂੰ ਆਪਣੀ ਸ਼ੋਭਾ ਨੂੰ ਏਵਟ ਉੱਚਾ ਹੋਵੇ ਕੋਈ ਜਿਹਨੂੰ ਜਾਣਨਾ ਹੈ ਤਾਂ ਉਹਦੇ ਵਰਗਾ ਹੋਣਾ ਪਵੇਗਾ ਪਰ ਉਹਦੇ ਵਰਗਾ ਕੋਈ ਦੂਜਾ ਹੈ ਹੀ ਨਹੀਂ ਜਿਸ ਕਰਕੇ ਸਾਹਿਬ ਕਹਿੰਦੇ ਏਵਡ ਉੱਚਾ ਜਾਣੈ ਕੋਈ ਤੇ ਸੂਚੇ ਕੋ ਜਾਣੈ ਸੋਈ ਆਓ ਕਰੋ ਕਿਰਪਾ ਜਿੰਨੀ ਦੇਰ ਆਪਾਂ ਗੁਰੂ ਚਰਨਾਂ ਵਿੱਚ ਬਿਰਾਜਮਾਨ ਰਹਿਣਾ ਹੈ ਇਕਾਗਰਤਾ ਦੀ ਦਾਤ ਬਖਸ਼ਦਿਆਂ ਹੋਇਆਂ ਵਿਚਾਰਾਂ ਦੀ ਆਪਾਂ ਸਾਂਝ ਪਾ ਸਕੀਏ ਗੁਰੂ ਹਰਿਰਾਏ ਮਹਾਰਾਜ ਜੀ ਦਾ ਇਤਿਹਾਸ ਕੀ ਹੈ ਬਹੁਤ ਘੱਟ ਵਿਚਾਰਿਆ ਜਾਂਦਾ ਹੈ ਪਿਛਲੇ ਦਿਨੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਉਦੋਂ ਵੀ ਦੋ ਕੁ ਬੇਨਤੀਆਂ ਕੀਤੀਆਂ ਸਨ ਅੱਜ ਵੀ ਸੰਖੇਪ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਵਿੱਚੋਂ ਆਪਾਂ ਕੋਈ ਸਿੱਖਿਆ ਨੂੰ ਸਾਂਝਾ ਕਰੀਏ ਉਸ ਸਿੱਖਿਆ ਅਨੁਸਾਰ ਚੱਲ ਸਕੀਏ ਵਿਚਾਰ ਸਕੀਏ ਧਾਰ ਸਕੀਏ ਪ੍ਰਚਾਰ ਸਕੀਏ ਇਸ ਮਨਸਾ ਮੁੱਖ ਰੱਖਦਿਆਂ ਹੋਇਆਂ ਕਰੋ ਕਿਰਪਾ ਗੁਰੂ ਪਿਆਰੀ ਸਾਧ ਸੰਗਤ ਜੀ ਵਿਚਾਰਾਂ ਨੂੰ ਅਰੰਭੀ ਕੋਈ ਰਸਨਾ ਵਾਂਝੀ ਨਾ ਰਹੇ ਗੁਰੂ ਸਾਹਿਬ ਜੀ ਨੂੰ ਸੀਸ ਝੁਕਾਉਂਦਿਆਂ ਹੋਇਆਂ ਬੜੇ ਪ੍ਰੇਮ ਅਦਬ ਸਤਿਕਾਰ ਸਹਿਤ ਗੱਲ ਬਲ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਣੀ ਦੇ ਵਿੱਚ ਗੁਰੂ ਨੂੰ ਬੜੇ ਨਾਵਾਂ ਦੇ ਨਾਲ ਸਤਿਕਾਰਿਆ ਗਿਆ ਹੈ ਬੜੇ ਨਾਮ ਸਾਹਮਣੇ ਆਉਂਦੇ ਹਨ ਉਹਨਾਂ ਨਾਵਾਂ ਦੇ ਵਿੱਚ ਆਪਾਂ ਕਈ ਵਾਰੀ ਸ਼ਰਧਾ ਵਿੱਚ ਗੁਰੂ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ ਕਹਿ ਦਿੰਦੇ ਹਾਂ ਕਿ ਗੁਰੂ ਅੰਤਰਜਾਮੀ ਹੈ ਅੰਤਰਜਾਮੀ ਰਾਖਾ ਏਕ ਹਮਾਰਾ ਸਵਾਮੀ ਸਗਲ ਘਟਾਂ ਕਾ ਅੰਤਰਜਾਮੀ ਅੰਤ
अंतरजामी पुरख पिता ते शरदा मन की पूरे, वो अंतरजामी है कोई शक नहीं है, पर यह गुण कोई बहुता बड़ा नहीं है। खिमा करना, एक मिनट जरूर सुन लियो, एक गुण हरेक विच हुंदा है, साडे विच भी है, एक गुण सारे विच हुंदा है, पर गुरु दे विच अंतरजामी दे नाल एक गुण होर है जिहड़ा सारे विच नहीं हुंदा। फिर बेनती सुनियो, अंतरजामी सारे ही हैं, सारिआं नूं अंतरजामता दा गुण है। वड्डे भरा ने अपनी बच्ची दा करना ब्याह, दिन नेड़े आ रहे हैं, पैलेस बुक किए जा रहे हैं, कार्ड छपवाए जा रहे हैं, नवे कपड़े खरीदे जा रहे हैं, घर का साजो समान तैयार किया जा रहा है, घर दीआं सफाइयां कीतीआं जा रहीआं हैं, पर कुछ कु लोड़ पै गई। इक्को दम ध्यान आता है कि चलो छोटे कोल चलते हैं, आखिर भरा है अपना, सफर तय किया करद्या करा अपने भरा को पहुंचया, अपने भरा दे कोल गया, दरवाजा खटखटाया, अंदरों छोटा वीर निकलिया, बड़े वीर नूं वेख के खुश हो गया कि वीर जी, भरा जी, भा जी, तुसी घर आयो, मैनू बुला लेंदे, मैं हाजिर हो जाता। वो कहिंदे कोई गल नहीं, मेरा चित किया कि तैनूं मिल के आवां, इस करके मैं आ गया, बैठे ही है जी, अजे वड्डा भरा बैठे ही है, छोटा उस समय जान जाता है। हर कोई अंतरजामी है, छोटे नूं जदे पता लग गया कि इहदी बच्ची का मेरी भतीजी का विआह है, तो जे इन्हां दिनां विच आया है ना, तो वह समझ गए कदे वास्ते आया है। असीं भी जान जाते हैं, अंतरजामी हर कोई हो सकता, सारे विच गुण है, अंतरजामी कोई भी हो सकता। उस समय समझ गया कि इहनूं लोड़ होवेगी, इहदे खर्चे हुण वड्डे हन, इहनूं लोड़ बहुती है, यह कुछ ना कुछ मेरे कोल मंगेगा, पर उस समय अपनी चाल खेडदा है छोटा। वो कहता हाँ जी भरा जी, तुसी चलो आए, बड़ी कोशिश की, मेरे को आ नहीं होया, चुबारा छत्तना है, बच्चे नूं पढ़ाई वास्ते बड़ी दूर भेजना है, फलाने का करजा सिर के उत्ते चढ़िया, उहदे कहण तो पहले ही रोने धोने शुरू कर दिते। अंतरजामी तो है, ये जान लिया कि इहनूं लोड़ है, मेरे वड्डे भरा नूं अज लोड़ है, मैनूं इहदी मुसीबत समय औखियाई समय नाल खड़ना चाहिए, पर उहदी मदद नहीं करता। साडे विच भी असीं भी एक गुण रखते हाँ, अंतरजामी होना कोई वड्डी गल नहीं है। पर श्री गुरु अर्जन साहिब महाराज ने एक बचन बख्शिया, सोठ राग विच गुणामा आउंदा है, उहदे अंदर गुरु साहिब जी कहिंदे अंतरजामी सारे हो सकदे ने, पर मेरा गुरु अंतरजामी दे नाल नाल करणहारा भी है। शब्द दीआं तुकां आप सब नूं चेते, उत्थे साहिब कहिंदे अंतरजामी करणहारा सोई खसम हमारा, निरपव पए गुर चरनी लागे इक राम नाम अधारा। संसार दे लोगो, तुसी अंतरजामी हो सकते हो, अंतरजामी हो के किसी दी अंदर दी जान के टल सकते हो, पिछे हो सकते हो, पर मेरा गुरु अंदर दी जान के पिछे नहीं हुंदा, वो करने हारा भी है। करने हारा हर कोई नहीं हो सकता, अंतरजामी करने हारा सोई खसम हमारा। वैसे बड़े गुण हन गुरु दे, पर उन्हां गुणां विच्चों चलो आपां अज दे कथा दे विच इही गुण नाल लैके चलीए कि उह अंतरजामी भी है ते करने हारा भी है। छेवें पातशाह मीरी पीरी दे मालक, उन्हां दे घर विच पंज पुत्र इक धी, पंज पुत्रां विच्चों सब तो वड्डे बाबा गुरदित्ता जी। बाबा गुरदित्ता जी दे घर दो पुत्रां ने जन्म लिया, श्री गुरु हर राय साहिब ते धीर मल। श्री गुरु हर राय महाराज जी का प्रकाश होया, जो आप प्रकाशपुर मना रहे हैं कीर्तपुर साहब की धरती से, यह श्री गुरु हर राय महाराज जी का प्रकाश 1631 दे विच होया। देखो एक बेनती होर करनी है, बाबा गुरदित्ता जी बड़ी छेती चलाना करके, ये पहली बारी होया कि किसी दादे ने इतिहास के जिहड़ा जिक्र आता है अपने पोतरे नूं अपनी निगरानी दे विच पालिया, ते जिहड़े कथा सुनदे हन आउंदे हन हाजरी भरदे हन उहनां नूं पता है कि बेनती पिछे कीती कि असीं बहुता इतिहास ये दोहराया, सानूं पता लग गया साखी दा
कि दादी माँ ने किवें पोतरियां नूं सिख्यावां दे के नीहां विच खड़न दे लायक बनाया। दादी ते पोतरियां दा पता है सानूं, इतिहास विच बड़ा दोहराया जांदा है, पर इतिहास विच नानी ते दोतरे दी भी कहानी है। वो है भाई जेठा जी जदों यतीम होए, माता पिता दा साया सिर तों उठ गया। उस समय नानी नूं चिंता है कि ते मेरा दोतरा माड़ी संगत विच ना फस जावे। वो इकोदम घर पहुँच के अपने दोतरे नूं गुरु अमरदास जी दी हजूरी विच लै जांदी है। जे दादी ते पोतरियां दा इतिहास विच जिक्र है तां नानी ते दोते दोतरियां दा भी इतिहास विच जिक्र आउंदा है। ਇਹ ਵੀ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਨਾਨਾ ਅਤੇ ਉੱਤੇ ਫਿਰ ਦੋਤੇ ਦਾ ਜ਼ਿਕਰ। ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੁਝ ਕੁ ਮਹੀਨਿਆਂ ਦੇ ਹਨ, ਜ਼ਮੀਨ 'ਤੇ ਖੇਡਦੇ ਹਨ, ਰੁੜਦੇ ਹਨ। ਜਦੋਂ ਸਹਾਰਾ ਲੈ ਕੇ ਪਲੰਘ ਦਾ ਉੱਠਦੇ ਹਨ, ਮੰਜੀ ਹਿੱਲ ਜਾਂਦੀ ਹੈ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਨਾਨਾ ਜੀ ਹਨ, ਗੁਰੂ ਅਰਜਨ ਸਾਹਿਬ ਜੀ ਦੇ ਨਾਨੇ ਅਤੇ ਦੋਤੇ ਦਾ ਜ਼ਿਕਰ ਇਤਿਹਾਸ ਵਿੱਚ ਹੈ। ਉੱਥੇ ਨਾਨਾ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਿਹੜਾ ਪੁਰਖ ਹੈ ਜਿਹਨੇ ਸਾਡੀ ਮੰਜੀ ਹਿਲਾਈ? ਉਸ ਸਮੇਂ ਬੀਬੀ ਭਾਨੀ ਜੀ ਬੋਲੇ, ਕਹਿੰਦੇ ਕਿ ਤੁਹਾਡਾ ਦੋਹਤਾ ਹੈ ਪਿਤਾ ਜੀ। ਅਤੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਨਹੀਂ, ਦੋਹਤਾ ਬਾਣੀ ਕਾ ਦੋਹਤਾ। ਇੱਕ ਨਾਨੇ ਅਤੇ ਦੋਹਤਰੇ ਦੀ ਕਹਾਣੀ ਇਤਿਹਾਸ ਵਿੱਚ। ਅੱਜ ਜਿਹੜੀ ਵਿਚਾਰ ਆਪਾਂ ਸਾਂਝੇ ਕਰ ਰਹੇ ਹਾਂ ਕਿ ਦਾਦੀ ਅਤੇ ਪੋਤਰੇ, ਨਾਨੀ ਅਤੇ ਦੋਹਤਰੇ, ਨਾਨਾ ਅਤੇ ਦੋਹਤਰਿਆਂ ਦਾ, ਅਤੇ ਅੱਜ ਜਿਹੜੀ ਬੇਨਤੀ ਕਰਨੀ ਹੈ ਕਿ ਦਾਦੇ ਅਤੇ ਪੋਤਰੇ ਦਾ ਇਤਿਹਾਸ ਵੀ ਜ਼ਿਕਰ ਆਉਂਦਾ ਹੈ। ਬਾਬਾ ਗੁਰਦਿੱਤਾ ਦੀ ਚੜ੍ਹਾਈ ਕਰਕੇ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਹੁਣ ਦਾਦੇ ਦੀ ਥਾਂ 'ਤੇ ਹਨ। ਪੁੱਤਰ ਚੜ੍ਹਾਈ ਕਰ ਗਿਆ ਬਾਬਾ ਗੁਰਦਿੱਤਾ, ਉਹਦੀ ਸੰਤਾਨ ਨੂੰ ਬਹੁਤਾ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੀ ਨਿਗਰਾਨੀ ਵਿੱਚ, ਦੇਖ ਰੇਖ ਵਿੱਚ ਪਾਲਦੇ ਹਨ। ਗੁਰੂ ਹਰ ਰਾਏ ਮਹਾਰਾਜ ਜੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪੋਤਰੇ ਹਨ। ਉਹਨਾਂ ਨੂੰ ਆਪਣੀ ਨਿਗਰਾਨੀ ਵਿੱਚ ਵਿੱਦਿਆ ਦਿੱਤੀ, ਸਿੱਖਿਆ ਦਿੱਤੀ, ਟ੍ਰੇਨਿੰਗ ਦਿੱਤੀ, ਗੁਰਮਤਿ ਸਿਖਾਈ, ਸ਼ਸਤਰ ਵਿੱਦਿਆ ਸਾਰੇ ਗੁਣਾਂ ਦੇ ਵਿੱਚ ਨਿਪੁੰਨ ਕੀਤਾ, ਜਿਵੇਂ ਬਾਕੀ ਦੇ ਯੋਧੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਨਿੱਘ ਨੂੰ, ਪ੍ਰੇਮ ਨੂੰ ਮਾਣ ਰਹੇ ਸਨ, ਉਹਨਾਂ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੇ ਪੋਤਰਿਆਂ ਨੂੰ ਵੀ ਸਿੱਖਿਆ ਦੇ ਰਹੇ ਸਨ, ਆਪਣੇ ਪੋਤਰਿਆਂ ਨੂੰ ਵੀ ਨਿਗਰਾਨੀ ਦੇ ਵਿੱਚ ਪਾਲ ਰਹੇ ਸਨ, ਗੁਰਮਤਿ ਦੀ ਦਾਤ ਬਖਸ਼ ਰਹੇ ਸਨ। ਪਰ ਬਹੁਤਾ ਜ਼ਿਆਦਾ ਜ਼ਿਕਰ ਇਹ ਹੁੰਦਾ ਹੈ ਕਿ ਬੜੀ ਛੋਟੀ ਆਰਬਲਾ ਗੁਰੂ ਹਰ ਰਾਏ ਮਹਾਰਾਜ ਜੀ ਦੇ ਗੁਰੂ ਨਹੀਂ ਬਣੇ। 14-15 ਕੁ ਸਾਲਾਂ ਦੀ ਉਮਰ ਅਤੇ ਵੱਡਾ ਚੋਲਾ ਪਹਿਨਿਆ ਹੋਇਆ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਰਿਵਾਰ ਦੀ ਸ਼ੋਭਾ ਹੈ, ਸ਼ਾਹੀ ਠਾਠ ਬਾਠ ਦੇ ਨਾਲ ਉਹ ਰਹਿੰਦੇ ਹਨ, ਆਪਣੇ ਸ਼ਹਿਜ਼ਾਦਿਆਂ ਨੂੰ, ਪੁੱਤਰਾਂ ਬੱਚਿਆਂ ਪੋਤਰਿਆਂ ਨੂੰ ਬੜੇ ਸ਼ਾਨ ਵਿੱਚ ਰੱਖਦੇ ਹਨ। ਇਹ ਅਕਾਲ ਤਖਤ ਦਰਬਾਰ ਸਾਹਿਬ, ਉਸ ਤੋਂ ਬਾਅਦ ਇਹ ਦਾਤਾ ਕੀਰਤਪੁਰ ਸਾਹਿਬ, ਇਸ ਤਰ੍ਹਾਂ ਗੁਰੂ ਸਾਹਿਬ ਦੀ ਸ਼ਾਹੀ ਠਾਠ ਵਿੱਚ ਰਹਿੰਦੇ ਸਨ। ਅਤੇ ਉਦੋਂ ਹਰ ਰਾਏ ਸਾਹਿਬ ਜੀ ਅਜੇ ਗੁਰੂ ਨਹੀਂ ਬਣੇ, ਬਚਪਨ ਦੇ ਵਿੱਚ ਵਿਚਰਦੇ ਹਨ। ਅਤੇ ਜੇ ਆਪਾਂ ਕਹਿੰਦੇ ਨੇ ਕਿ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਦੋ ਤਲਵਾਰਾਂ ਪੱਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਬਟ ਯੋਧਾ ਬਹੁ ਪਰਉਪਕਾਰੀ, ਦਲ ਭੰਜਨ ਗੁਰੂ ਸੂਰਮਾ ਹੈ, ਤਾਂ ਗੁਰੂ ਦੇ ਹੋਰ ਵੀ ਬੜੇ ਗੁਣ ਸਨ, ਉਹ ਅਸੀਂ ਬਹੁਤੀ ਵਿਆਖਿਆ ਵਿੱਚ ਨਹੀਂ ਲਿਆਉਂਦੇ, ਬਹੁਤਾ ਜ਼ਿਕਰ ਨਹੀਂ ਕਰਦੇ। ਗੁਰੂ ਸਾਹਿਬ ਜੀ ਨੇ ਕਈ ਬਾਗ ਵੀ ਤਿਆਰ ਕਰਵਾਏ ਸਨ, ਕਈ ਪੰਛੀਆਂ ਜਾਨਵਰਾਂ ਨੂੰ ਵੀ ਗੁਰੂ ਹਰਗੋਬਿੰਦ ਮਹਾਰਾਜ ਜੀ ਪਾਲਿਆ ਕਰਦੇ ਸਨ। ਕੁਦਰਤ ਨਾਲ ਪ੍ਰੇਮ ਅੱਜ ਆਪਾਂ ਹੀ ਦੇਖਣਾ ਹੈ, ਕੁਦਰਤ ਨਾਲ ਪ੍ਰੇਮ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ। ਬਾਗ ਦੀ ਨਿਗਰਾਨੀ ਕਰਦੇ ਸਨ, ਵਿਚਰਦੇ ਸਨ, ਟਹਿਲਦੇ ਸਨ, ਬਾਣੀ ਪੜ੍ਹਦੇ, ਗੁਣਗੁਣਾਉਂਦੇ ਸਨ। ਹਰ ਰਾਏ ਸਾਹਿਬ ਜੀ ਵੀ ਨਾਲ ਨਾਲ ਸਨ। ਕੁਝ ਦੇਰ ਗੁਰੂ ਹਰਗੋਬਿੰਦ ਮਹਾਰਾਜ ਜੀ ਅੱਗੇ ਚਲੇ ਗਏ ਅਤੇ ਇੱਧਰ ਵੱਡਾ ਚੋਲਾ, ਲੰਮਾ ਚੋਲਾ, ਖੁੱਲ੍ਹਾ ਚੋਲਾ ਪਹਿਨਿਆ ਹੋਇਆ ਹਰ ਰਾਏ ਸਾਹਿਬ ਜੀ ਨੇ 14-15 ਕੁ 13-14 ਕੁ ਸਾਲਾਂ ਦੀ ਉਮਰ, ਦੌੜਦਿਆਂ ਭੱਜਦਿਆਂ ਖੇਡਦਿਆਂ ਉਸ ਪਾਰਕ ਦੇ ਵਿੱਚ, ਬਾਗ ਦੇ ਵਿੱਚ ਇੱਕ ਫੁੱਲ ਜਿਹਦੇ ਨਾਲ ਚੋਲਾ ਅੜਿਆ ਟਾਹਣੀ ਨਾਲ, ਅਤੇ ਟਹਿਲਦਿਆਂ ਟਹਿਲਦਿਆਂ ਜਦੋਂ ਝਟਕਾ ਮਾਰਿਆ ਚੋਲੇ ਨੂੰ ਕੱਢਿਆ ਅਤੇ ਇੱਕ ਫੁੱਲ ਜ਼ਮੀਨ 'ਤੇ ਟੁੱਟ ਕੇ ਡਿੱਗ ਜਾਂਦਾ ਹੈ, ਡਾਲੀ ਨਾਲ ਟੁੱਟ ਕੇ ਜ਼ਮੀਨ 'ਤੇ ਡਿੱਗ ਜਾਂਦਾ ਹੈ। ਅਤੇ ਹਰਗੋਬਿੰਦ ਮਹਾਰਾਜ ਜੀ ਨੇ ਵੇਖਿਆ, ਮਾਲੀ ਨੂੰ ਬੁਲਾਇਆ, ਪੁੱਛਿਆ, ਮਾਲੀ ਨੂੰ ਦੱਸਿਆ ਹਰ ਰਾਏ ਸਾਹਿਬ ਸ਼ਹਿਜ਼ਾਦਾ ਜੀ ਆਏ ਸਨ, ਉਹਨਾਂ ਕਰਕੇ ਇਹ ਫੁੱਲ ਜ਼ਮੀਨ 'ਤੇ ਡਿੱਗਿਆ, ਆਪਣੇ ਪੋਤਰੇ ਨੂੰ ਕੋਲ ਬੁਲਾਇਆ ਹੈ। ਹੈ ਤਾਂ ਇੱਕ ਮਾਮੂਲੀ ਜੀ, ਆਮ ਜੀ ਸਾਖੀ ਹੈ ਨਾ, ਪਰ ਗੁਰੂ ਦੇ ਇੱਕ ਇੱਕ ਵਿਚਾਰ ਦੇ ਵਿੱਚ ਸਦੀਆਂ ਦਾ ਗਿਆਨ ਹੈ। ਇਹੀ ਵਿਚਾਰਦੇ ਆਪਾਂ ਗੁਰੂ ਦੀ ਹਜ਼ੂਰੀ ਵਿੱਚ, ਅਤੇ ਉੱਥੇ ਆਪਣੇ ਪੋਤਰੇ ਨੂੰ ਬੁਲਾਇਆ ਹਰ ਰਾਏ ਸਾਹਿਬ ਜੀ ਨੂੰ, ਪੁੱਤਰ ਇਹ ਫੁੱਲ ਟੁੱਟ ਕਿਵੇਂ ਗਿਆ? ਅਤੇ ਉਸ ਸਮੇਂ ਹਰ ਰਾਏ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਆਖਿਆ, ਪਿਤਾ ਸ਼੍ਰੀ, ਦਾਦਾ ਜੀ, ਪਿਤਾਮਾ ਜੀ,
कि चोला खुला पहनिया है, लम्मा पहनिया है, विस्थार वाला पहनिया है, जिस करके इस बाग दे विचों टहलदे होया अड़िया ते एक फुल जमीन ते टुट के डिग गया है। ते उत्थे गुरु हरगोबिंद महाराज ने इको गल कही सी, ते ए सिर्फ पोतरे नूं नहीं कही, अज आप कह सकते समुची मानवता नूं पूरे ब्रह्मांड नूं गुरु हरगोबिंद महाराज जी का वो एक उपदेश सी। असीं आप नहीं पकड़िया उपदेश, दूजियां नूं की दसदे, बेनती सुनियो। उत्थे कहा सी पुत्र जदों भी बाग दे विच विचरना है ना, खुले चोले पहनो पहनने चाहिए हैं, लंबे चोले पहनो पहनने चाहिए, पर अपने खुले चोलियां नूं समेट के पहनो। इस तरह चलो इस बाग दे विच कि साडे राही कोई जुड़िया होया टुट के जमीन ते डिग ना जाए। एक सिक्ख्या सी, हुण इस साखी नूं पैंथे रखते हैं, थोड़ा पिछे चलीए। बड़ी बारी होया इतिहास विच, बड़ी बारी होया कहा कुछ जाता है पर उहदे अर्थ कुछ होर हुंदे हन, उहदे अर्थ कुछ होर हुंदे हन। बाणी विच वेख लो, बाणी विच वेख लो गुरु साहिब जी ने किन्नी कृपा कीती है। कई शब्द सानू पढ़ने विच किस तरह लगणगे पर उहदे अर्थ किते होर बड़ी दूर जा रहे हुंदे हन, असीं ते पढ़िया ही नहीं है ना। मिसाल दे तौर ते इक बचन सुणियो, भगत कबीर जी आखदे ने, कहणगे कहो कबीर प्रगट पई खेड, लेले को चूंगे नित भेड। हुण जिन्होंने बाणी पढ़ी है शब्द आया होगा कबीर साहब जी का गौड़ी राग का, उत्थे पढ़ने वाला जो रुक के देखे पंक्ति के दे अर्थ की बनते हैं। अर्थ यह बनते हैं भगत कबीर जी कहते, मैं एक खेड वेखी संसार के विच, संसार के लोगो, वो खेड यह है कि लेले को चूंगे नित भेड। कमाल हो गई, कुदरत का अनोखा करिश्मा हो गया। कहते मेरे सामने लेले नूं भेड़ चुंगदी है, उल्टा हो गया। चाहिए तो यह कि भेड़ नूं लेला चुंगे, उहदा बच्चा चुंगे, पर कहते देखो इत्थे लेले को चुंगे नित भेड़, हर रोज भेड़ अपने लेले नूं चुंगदी है। एक किवें हो गया कबीर जी, तुसीं गलती कीती इत्थे, ते तुहानूं शब्दावली दे विच कुछ भिन्नता आ गई, इत्थे कुछ उनताई हो गई है, इहनूं चेंज करो। जिन्हें बाणी ध्यान नाल नहीं पढ़ी, जिहड़ा इस फिलोसफी नूं विचार नहीं समझता, वह तर्क करेगा कि इत्थे भगतां ने उनताई कीती है। पर भगत समझाउणा लिखदा कुछ है पर समझाउंदा कुछ होर है। गुरु दीआं बड़ियां बातां ऐसीआं ने, कुछ लिखिआ कुछ है ते समझणा कुछ होर पवेगा कि गुरु साहिब जी सानूं समझाउंदे की है। असीं बैठ के विचारिआ नहीं ना है, गुरु दी इक सिक्ख्या नूं असीं समझिआ नहीं ना है, उत्तों उत्तों पढ़ के चले गए, रटम साडा हो गए, याद सानूं बाणीआं कंठ हो गईआं। असीं चालीसे बड़े कीते, होर समागम बड़े कीते, पर इहनां तुकां नूं असीं बैठ के विचारिआ नहीं कि भाई साहिब इहदे अर्थ की बणदे हन। विचारना सी ना, नहीं देखे इधरे पास ध्यान नहीं आया। कबीर साहब जी तुसीं कहिंदे लेले को चुंगे नित भेड़, उहदा मतलब इह सी भगत कबीर जी आखदे कहिंदे मैं अखीं वेखदा हाँ संसार दे लोगो, चाहीदा तां इह सी कि जिहड़ी मत है वह बुद्धि पिछे लगे, पर बुद्धि मत दे पिछे लगी हुई है, उल्टा हो गया। बड़े शब्द ऐसे। मुल्तान की धरती से श्री गुरु नानक महाराज जी गए, उस धरती से जो गए बड़े पीर फकीर, बड़े धर्मी पुरश, बड़े बड़े रहबर उत्थे बैठे, सारे बड़े विद्वान समझदार सुलझे हुए, चंगे चंगे विचार धर्म दियां गल्लां करन वाले बड़े बड़े काजी बैठे उत्थे, मौलाने बैठे, रहबर बैठे, पीर फकीर बैठे। वो गढ़ है मुल्तान इस्लाम मत का, विद्या का सब तो वड्डा केंद्र है, जिथे बड़े बड़े विद्वान बैठे। उन्होंने विद्वानों में पहुंचे गुरु नानक महाराज जी, भाई मरदाना जी, भाई मरदाना ते गुरु नानक पहुंचे। उन्होंने सोचा कि इत्थे कड़ा पहला पीर फकीर की घाट है, ये होर आ गए। जो गुरदेव जी उस धरती से चरण पाते हैं, उन्होंने पीर फकीर ने एक स्कीम चलाई, एक कटोरा लिया, कटोरे में पाया दुध पा के अपने सेवक को भेजा, जाओ गुरु नानक के अगे पेश कर दो। गुरु नानक के अगे कटोरा लेके गया, उस कटोरे के दुध जिहड़ा पाया से नको नकैन सिरे तक भरिया होया, एवें हाथ में पकड़ के हौली हौली उस सेवक तुरिया जा रहा, हौली हौली मसा ही गुरु नानक देव कोल पहुँच के कहिंदा साहिब जी आप वास्ते सेवा हाजिर है। भाई मरदाना जी खुश होए, महाराज आउंदिया सारे नस्तकार के दुध का कटोरा भर के साड़ी खिदमत वास्ते लेके आए। गुरु नानक साहब जी कहते खिदमत नहीं है, ये खिदमत नहीं है। साहब जी फिर की है?
ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਫੁੱਲ ਤੋੜਿਆ ਚਮੇਲੀ ਦਾ, ਛੋਟਾ ਜਿਹਾ ਫੁੱਲ ਹੁੰਦਾ ਹੈ, ਹਲਕਾ ਜਿਹਾ ਫੁੱਲ ਹੁੰਦਾ ਹੈ, ਬੜੇ ਆਰਾਮ ਦੇ ਨਾਲ ਉਸ ਦੁੱਧ ਦੇ ਉੱਤੇ ਰੱਖ ਦਿੱਤਾ, ਕਟੋਰੇ ਵਿੱਚ ਦੁੱਧ ਦੀ ਉਤਹਿ ਦੀ ਸਤਹ 'ਤੇ ਰੱਖ ਦਿੱਤਾ। ਉਹ ਫਕੀਰ ਉਸੇ ਤਰ੍ਹਾਂ, ਉਹ ਸੇਵਕ ਉਸੇ ਤਰ੍ਹਾਂ ਵਾਪਸ ਮੁੜ ਗਿਆ, ਉਹਨਾਂ ਪੀਰਾਂ ਫਕੀਰਾਂ ਦੇ ਕੋਲੋਂ ਦੁੱਧ ਲੈ ਕੇ ਆ ਗਿਆ। ਮਰਦਾਨਾ ਜੀ ਕਹਿਣ, ਪਾਤਸ਼ਾਹ ਕਿ ਉਹ ਦੁੱਧ ਭੇਜਦੇ ਹਨ, ਤੁਸੀਂ ਦੁੱਧ ਪੀਣ ਦੀ ਬਜਾਏ ਫੁੱਲ ਪਾ ਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹੋ, ਅਤੇ ਉਹ ਖੁਸ਼ ਹੋ ਜਾਂਦੇ ਨੇ। ਇਹ ਕੀ ਰਮਜ ਹੈ? ਹੁਣ ਸਾਡੀ ਨਜ਼ਰ ਦੇ ਵਿੱਚ ਤਾਂ ਇਹੀ ਹੈ ਨਾ, ਅਸੀਂ ਵੀ ਇਹੀ ਸੋਚਾਂਗੇ ਨਾ ਕਿ ਦੁੱਧ ਲੈ ਕੇ ਆਇਆ ਕੋਈ, ਗੁਰੂ ਨਾਨਕ ਨੇ ਫੁੱਲ ਪਾ ਕੇ ਵਾਪਸ ਭੇਜ ਦਿੱਤਾ, ਇਹ ਵਿੱਚ ਵੱਡੀ ਕਿਹੜੀ ਗੱਲ ਹੈ? ਪਰ ਅਸੀਂ ਸਮਝਿਆ ਨਹੀਂ ਨਾ ਹੈ, ਸਮਝਿਆ ਹੁੰਦਾ ਬੈਠ ਕੇ, ਸਮਝਾਇਆ ਹੁੰਦਾ ਬੈਠ ਕੇ। ਉੱਥੇ ਅਸਲ ਵਿੱਚ ਪੀਰ ਫਕੀਰ ਕਹਿਣਾ ਚਾਹੁੰਦੇ ਨੇ ਗੁਰੂ ਨਾਨਕ ਨੂੰ, ਨਾਲੇ ਉਹਦੀ ਵਿਦਵਤਾ ਪਰਖਣੀ ਚਾਹੁੰਦੇ ਨੇ ਕਿ ਹੈ ਕੌਣ ਹੈ। ਉਹ ਕਹਿੰਦੇ ਨੇ ਕਿ ਨਾਨਕ, ਸਾਡਾ ਜਿਹੜਾ ਇਲਾਕਾ ਹੈ ਨਾ, ਇਹ ਪੂਰੀ ਤਰ੍ਹਾਂ ਵਿਦਵਾਨਾਂ, ਪੜ੍ਹੇ ਲਿਖੇ ਫਿਲੋਸਫਰਾਂ ਦੇ ਨਾਲ ਭਰਿਆ ਹੋਇਆ ਹੈ, ਤੁਹਾਡੇ ਵਾਸਤੇ ਥੋੜ੍ਹੀ ਜਿਹੀ ਵੀ ਥਾਂ ਨਹੀਂ, ਇੱਥੋਂ ਚਲੇ ਜਾਓ। ਕਹਿਣਾ ਤਾਂ ਇਸ ਕਹਿੰਦੇ ਸਾਨੂੰ ਉਹ ਕਟੋਰਾ ਦੇ ਕੇ, ਪਰ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਦੀ ਇਸ ਗੱਲ ਨੂੰ ਸਮਝ ਕੇ ਉਹਨਾਂ ਨੂੰ ਜਵਾਬ ਦਿੱਤਾ ਕਿ ਪੀਰੋ ਫਕੀਰੋ ਫਿਲੋਸਫਰੋ ਵਿਦਵਾਨੋ, ਪੜ੍ਹੇ ਲਿਖੋ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਕਿਹੜਾ ਕੋਈ ਬਹੁਤੀ ਥਾਂ ਲੈਣੀ, ਅਸੀਂ ਤਾਂ ਇਸ ਦੁੱਧ ਦੇ ਵਿੱਚ ਫੁੱਲ ਵਾਂਗੂ ਹੌਲੀ ਦੇ ਕੇ ਆਰਾਮ ਦੇ ਨਾਲ ਟਿਕ ਜਾਣਾ ਹੈ, ਜਿੰਨੀ ਦੇਰ ਰਹਿਣਾ ਹੈ, ਤੁਹਾਨੂੰ ਕੋਈ ਖਤਰਾ ਨਹੀਂ ਹੈ, ਤੁਹਾਨੂੰ ਅਸੀਂ ਡੋਲਾਂਗੇ ਨਹੀਂ, ਹਟਾਵਾਂਗੇ ਨਹੀਂ, ਤੁਹਾਡੇ ਵਿੱਚ ਸੁਗੰਧੀ ਬਣ ਕੇ ਵੱਸ ਜਾਣਾ ਹੈ। ਹੁਣ ਇਹ ਗੱਲ ਤਾਂ ਕੋਈ ਵਿਦਵਾਨ ਹੀ ਸਮਝ ਸਕਦਾ ਸੀ, ਕਹਿਣ ਤੋਂ ਭਾਵ ਕਿ ਕਿਹਾ ਕੁੱਝ ਜਾਂਦਾ ਹੈ। ਗੁਰਮਤਿ ਵਿੱਚ, ਸਿੱਖੀ ਵਿੱਚ, ਬਾਣੀ ਵਿੱਚ ਬੇਅੰਤ ਐਸੇ ਸ਼ਬਦ, ਉਹਨਾਂ ਦੇ ਅਰਥ ਕਿਤੇ ਹੋਰ ਜਾਂਦੇ ਹਨ, ਉਹ ਬੈਠ ਕੇ ਵਿਚਾਰਨ ਦਾ ਵਿਸ਼ਾ ਹੈ। ਗੁਰੂ ਹਰਿ ਮਹਾਰਾਜ ਜੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿੰਦੇ, ਪੁੱਤਰ ਚੋਲਾ ਵੱਡਾ ਪਹਿਨਿਆ ਹੋਵੇ, ਆਪਣੇ ਚੋਲੇ ਨੂੰ ਸਮੇਟ ਕੇ ਸੰਕੋਚ ਕੇ ਚੱਲਣਾ ਹੈ, ਤਾਂ ਕਿ ਕੋਈ ਜੁੜਿਆ ਹੋਇਆ ਫੁੱਲ ਜ਼ਮੀਨ 'ਤੇ ਟੁੱਟ ਕੇ ਡਿੱਗ ਨਾ ਜਾਵੇ। ਅਸੀਂ ਜੁੜਿਆ ਹੋਇਆ ਨੂੰ ਤੋੜਨਾ ਨਹੀਂ, ਬਲਕਿ ਟੁੱਟਿਆ ਹੋਇਆ ਨੂੰ ਜੋੜਨਾ ਹੈ। ਹੋਰ ਕੋਈ ਨਹੀਂ ਸਮਝ ਸਕਦਾ ਸੀ, ਇਹ ਤਾਂ ਹਰਿ ਸਾਹਿਬ ਜੀ ਸਮਝ ਸਕਦੇ ਸਨ। ਜੇ ਇਸ ਗੱਲ ਨੂੰ ਸਮਝਿਆ ਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਪੋਤਰੇ ਹਰਿ ਸਾਹਿਬ ਜੀ ਨੂੰ ਗੱਦੀ ਦੀ ਦਾਤ ਬਖਸ਼ੀ ਸੀ, ਜੋ ਸਮਝੇ ਸਨ। ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ, ਭਾਵੇਂ ਘੋੜ ਸਵਾਰ ਰੱਖੀਏ, ਭਾਵੇਂ ਫੌਜਾਂ ਰੱਖੀਏ, ਅੱਜ ਦੀ ਭਾਸ਼ਾ ਵਿੱਚ ਅਸੀਂ ਸਮਝੀਏ, ਭਾਵੇਂ ਗੱਡੀਆਂ ਰੱਖੀਏ, ਮਨਿਸਟਰਾਂ ਦੇ ਨਾਲ, ਲੀਡਰਾਂ ਦੇ ਨਾਲ, ਵੱਡੇ ਵੱਡੇ ਅਹੁਦੇ 'ਤੇ ਬੈਠੇ ਹੋਏ ਸਰਕਾਰੇ ਦਰਬਾਰੇ ਸਾਰਿਆਂ ਦੇ ਨਾਲ ਸਾਡੀ ਬਣਦੀ ਹੋਵੇ, ਸਾਡਾ ਚੋਲਾ ਖੁੱਲ੍ਹਾ ਹੋਵੇ, ਇਹਦਾ ਮਤਲਬ ਇਹ ਹੈ, ਸਾਡੀ ਬਹੁਤ ਦੂਰ ਤੱਕ ਬਣਦੀ ਹੋਵੇ, ਪਰ ਉਸ ਤਾਕਤ ਨੂੰ ਲੈ ਕੇ, ਉਸ ਸ਼ਕਤੀ ਪਾਵਰ ਨੂੰ ਲੈ ਕੇ, ਉਸ ਜਾਣ ਪਛਾਣ ਨੂੰ ਲੈ ਕੇ ਅਸੀਂ ਜੁੜਿਆ ਹੋਇਆ ਨੂੰ ਤੋੜਨਾ ਨਹੀਂ ਸੀ, ਬਲਕਿ ਟੁੱਟਿਆ ਹੋਇਆ ਨੂੰ ਰੱਬ ਦੇ ਨਾਲ ਜੋੜਨਾ ਸੀ। ਹੁਣ ਜਿਹਦੇ ਕੋਲ ਥੋੜ੍ਹੀ ਜਿਹੀ ਪਾਵਰ ਵੱਧ ਜਾਂਦੀ ਹੈ ਨਾ, ਜਿਹੜਾ ਥੋੜ੍ਹਾ ਜਿਹਾ ਵੱਡੇ ਵੱਡੇ ਰੁਤਬੇ 'ਤੇ ਆ ਜਾਂਦਾ ਨਾ, ਵੱਡੀ ਕੁਰਸੀ 'ਤੇ, ਉਹ ਇਹੀ ਕੰਮ ਕਰਦਾ, ਬੈਠਦਿਆਂ ਸਾਰ ਜੁੜਿਆ ਹੋਇਆ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ। ਸਾਡੀ ਕੌਮ ਦੀ ਬਦਕਿਸਮਤੀ, ਜੁੜਿਆ ਹੋਇਆ ਨੂੰ ਅਸੀਂ ਤੋੜਦੇ ਹੀ ਰਹੇ ਹਾਂ। ਪਰ ਗੁਰੂ ਹਰਗੋਬਿੰਦ ਮਹਾਰਾਜ ਜੀ ਸਮਝਾ ਕੇ ਕਿ ਪੁੱਤਰ, ਅਸੀਂ ਇਸ ਚੋਲੇ ਨੂੰ ਪਹਿਣ ਕੇ, ਸ਼ਕਤੀਆਂ ਨੂੰ ਲੈ ਕੇ, ਇਹ ਪਾਵਰ ਨੂੰ ਇਕੱਠੀ ਕਰਕੇ ਜੁੜਿਆ ਹੋਇਆ ਨੂੰ ਤੋੜਨਾ ਨਹੀਂ, ਬਲਕਿ ਟੁੱਟਿਆ ਹੋਇਆ ਨੂੰ ਜੋੜਨਾ ਹੈ। ਸਮਝ ਆ ਗਈ ਹਰਿ ਸਾਹਿਬ ਜੀ ਦੇ ਮਨ ਵਿੱਚ ਗੱਲ, ਬੈਠ ਗਈ। ਪਰਤ ਕੇ ਉਹਨਾਂ ਨੇ ਆਪਣਾ ਚੋਲਾ ਸਮੇਟਿਆ, ਮਤਲਬ ਇਹ ਸੀ ਕਿ ਆਪਣੀ ਸ਼ਕਤੀਆਂ ਜ਼ਾਹਰ ਨਹੀਂ ਕੀਤੀਆਂ, ਕਰਾਮਾਤਾਂ ਨਹੀਂ ਦਿਖਾਈਆਂ। 2200 ਘੋੜ ਸਵਾਰ ਹਰ ਸਮੇਂ ਨਾਲ ਰੱਖੇ, ਪਰ ਕਿਸੇ ਉੱਤੇ ਕੋਈ ਦਬਕਾ ਨਹੀਂ, ਕੋਈ ਜ਼ੋਰ ਨਹੀਂ, ਕੋਈ ਜਿੱਦ ਨਹੀਂ, ਕਿਸੇ ਉੱਤੇ ਕੋਈ ਹਮਲਾ ਨਹੀਂ ਕੀਤਾ, ਕਿਸੇ ਨਾਲ ਵਧੀਕੀਆਂ ਨਹੀਂ ਕੀਤੀਆਂ, ਸੰਗਤ ਦਾ ਧਿਆਨ ਰੱਖਿਆ, ਲੰਗਰ ਪ੍ਰਥਾ ਚਲਾਈ। ਅਤੇ ਇੱਕ ਬੇਨਤੀ ਹੋਰ ਸੁਣਿਓ, ਉਸ ਦਿਨ ਬਾਗ ਦੇ ਵਿੱਚ ਇਹ ਜਿਹੜੀ ਸਿੱਖਿਆ ਦਿੱਤੀ ਸੀ ਨਾ, ਸਾਰੀ ਉਮਰ ਗੁਰੂ ਹਰਿ ਮਹਾਰਾਜ ਜੀ ਨੇ ਆਪਣੇ ਜੀਵਨ 'ਚ ਧਾਰਨ ਕਰਕੇ ਰੱਖੀ। ਸੁਣਨ ਤਾਂ ਇਹ ਵੀ ਮਿਲਿਆ, ਇਤਿਹਾਸਕਾਰਾਂ ਲਿਖਿਆ ਕਿ ਗੁਰੂ ਹਰਿ ਮਹਾਰਾਜ ਜੀ ਨੇ ਆਪਣੇ ਦਾਦਾ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਾਂਗੂੰ ਕੁਦਰਤ ਨਾਲ ਬੜਾ ਪ੍ਰੇਮ ਕੀਤਾ, ਸਾਰੇ ਗੁਰੂਆਂ ਨੇ ਕੀਤਾ ਹੈ। ਅੱਜ ਤੁਸੀਂ ਵੇਖੋ, ਬੜੇ ਸਫਾਈ ਦੇ ਅਭਿਆਨ ਚੱਲ ਰਹੇ ਹਨ, ਬੜੀ ਸੁੱਚਮਤਾ ਦੀ ਗੱਲ ਚੱਲਦੀ ਹੈ, ਪੇੜ ਲਗਾਓ, ਰੁੱਖ ਲਗਾਓ, ਦਰਖਤ ਲਗਾਓ, ਪੰਛੀਆਂ ਦਾ, ਜਾਨਵਰਾਂ ਦਾ ਸਤਿਕਾਰ ਕਰੋ, ਇਹਨਾਂ ਨੂੰ ਮਾਰੋ ਨਾ, ਇਹਨਾਂ ਨੂੰ ਕਤਲ ਕਰਨ ਵਾਲੇ ਨੂੰ ਸਜਾਵਾਂ ਹੁੰਦੀਆਂ ਹਨ, ਸਰਕਾਰਾਂ ਵੱਲੋਂ ਐਲਾਨ ਹੁੰਦਾ ਹੈ, ਜਾਨਵਰਾਂ ਪੰਛੀਆਂ ਨੂੰ ਸਤਿਕਾਰ ਸਹਿਤ ਰੱਖੋ, ਸੰਭਾਲ ਕਰੋ, ਇਹ ਹੁੰਦੀਆਂ ਗੱਲਾਂ, ਇਹ ਸਿੱਖੀ ਦੇ ਵਿੱਚ ਤਾਂ ਗੁਰੂ ਨਾਨਕ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਹਨ। ਜਿਹੜੀਆਂ ਗੱਲਾਂ ਸਰਕਾਰਾਂ ਦੀ ਗ੍ਰਿਫਤ ਵਿੱਚ ਹੁਣ ਆਈਆਂ ਨੇ ਨਾ, ਉਹ ਤੇ ਗੁਰੂ ਨੇ ਪਹਿਲਾਂ ਹੀ ਕੀਤੀਆਂ ਸਨ। ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇਹ ਕਿਰਪਾ ਕੀਤੀ ਸੀ, ਹਰਿ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਵੱਖ ਵੱਖ ਪ੍ਰਾਂਤਾਂ ਰਾਜਾਂ ਦੇ ਵਿੱਚ 52 ਤਰ੍ਹਾਂ ਦੇ ਵੱਡੇ ਵੱਡੇ ਬਾਗ ਲਗਵਾਏ ਸਨ।
पर असीं इस गल नूं समझे नहीं। एक भी बाग इहो जिहा नहीं है अज सिख कौम दे पास जिस बाग नूं देख के असीं गुरु हरराय महाराज जी नूं याद कर सके ते उस बाग दे नाम नूं असीं गुरु हरराय महाराज जी दे नाल जुड़िया हो। कुदरत नाल प्रेम ते सिक्खी विच सिखाया गया है बलिहारी कुदरत वसिया गुरु ते इह कह के गए हन ते देखो जदों फुल टुटदा है ना जिहड़ा बड जोधा दल भंजन है गुरु सूरमा है ਉਹ ਗੁਰੂ ਉਹ ਕਹਿੰਦਾ ਨਹੀਂ ਪੁੱਤਰ ਭਾਵੇਂ ਮੈਂ ਦੋ ਤਲਵਾਰਾਂ ਪਹਿਨਦਾ ਹਾਂ ਭਾਵੇਂ ਚਾਰ ਜੰਗਾਂ ਜਿੱਤ ਗਈਆਂ ਹਨ ਭਾਵੇਂ ਜਹਾਂਗੀਰ ਦੀ ਹਕੂਮਤ ਸਾਰੀ ਦੀ ਬਾਦਸ਼ਾਹੀ ਤੇ ਸਾਰੇ ਉਹਦੇ ਸੈਨਿਕ ਮੇਰੇ ਨਾਮ ਤੋਂ ਥਰ ਥਰ ਕੰਬਦੇ ਹਨ ਪਰ ਮੇਰੇ ਅੰਦਰ ਦਇਆ ਬੜੀ ਇੱਕ ਫੁੱਲ ਵੀ ਟੁੱਟਦਾ ਨਾ ਮੈਨੂੰ ਬੜੀ ਤਕਲੀਫ ਹੁੰਦੀ ਹੈ ਫੁੱਲ ਨਹੀਂ ਟੁੱਟਣਾ ਚਾਹੀਦਾ ਪੁੱਤਰ ਇਹ ਗੱਲ ਨੂੰ ਸਮਝਿਆ ਤੇ ਦੇਖੋ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਅਸੀਂ ਟੁੱਟਿਆਂ ਨੂੰ ਜੋੜਨਾ ਹੈ ਜੁੜਿਆ ਹੋਇਆ ਨੂੰ ਤੋੜਨਾ ਨਹੀਂ ਹੈ ਇਸ ਮਤਲਬ ਨੂੰ ਸਮਝ ਆਈਏ। ਭਗਤ ਕਬੀਰ ਜੀ ਕਹਿੰਦੇ ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ ਕਹਿੰਦੇ ਭੁੱਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ ਹੈ ਦਿਓ ਬ੍ਰਹਮਾ ਪਾਤੀ ਵਿਚਨ ਡਾਰੀ ਫੂਲ ਸ਼ੰਕਰ ਦਿਓ ਹੇ ਭੁੱਲਣੀ ਮਾਲਣੇ ਤੂੰ ਕਿਹੜੇ ਪੱਤੇ ਤੋੜਦੀ ਹੈ ਰੋਜ਼ ਆ ਕੇ ਪੱਤੇ ਤੋੜੀ ਜਾਂਦੀ ਹੈ ਪੱਤੇ ਤੋੜੀ ਜਾਂਦੀ ਹੈ ਰੋਜ਼ ਪੱਤੇ ਤੋੜਦੀਆਂ ਫੁੱਲ ਤੋੜਦੀਆਂ ਤੈਨੂੰ ਇਹ ਨਹੀਂ ਪਤਾ ਇਹਨਾਂ ਫੁੱਲਾਂ ਵਿੱਚ ਪੱਤਿਆਂ ਦੇ ਵਿੱਚ ਜਿੰਦ ਹੈ ਪਰਮਾਤਮਾ ਹੈ ਰੱਬ ਹੈ ਤੇਰਾ ਵਿਸ਼ਨ ਤੇਰਾ ਸ਼ਿਵਜੀ ਤੇਰਾ ਸਾਰੇ ਦੇਵਤੇ ਇਹਦੇ ਵਿੱਚ ਬੈਠੇ ਹਨ ਕੁਦਰਤ ਦਾ ਸਤਿਕਾਰ ਕਰ। ਗੁਰਬਾਣੀ ਨੇ ਇਹ ਗੱਲ ਕਹੀ ਕਿ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਹੁੰਦੇ ਸਨ ਪਾਪ ਮੈਂ ਕੀਤੇ ਰਾਜਾ ਕਹਿੰਦਾ ਪਾਪ ਮੈਂ ਸਾਰੀ ਉਮਰ ਕੀਤੇ ਬੜੇ ਵਿਕਾਰ ਭੋਗੇ ਬੜੇ ਨਸ਼ੇ ਕੀਤੇ ਬੜਾ ਲੋਕਾਂ ਦਾ ਮਾਲ ਖਾਇਆ ਪੰਡਿਤ ਜੀ ਆਓ ਫਲਾਣੇ ਪਸ਼ੂ ਦੀ ਬਲੀ ਦਿਓ ਇਹਨੂੰ ਵੱਢੋਗੇ ਕੱਟੋਗੇ ਤੇ ਸਾਰੇ ਪਾਪ ਮੇਰੇ ਉਹਦੇ ਸਿਰ ਤੇ ਕੱਟੇ ਜਾਣ ਖਤਮ ਹੋ ਜਾਣ। ਗੁਰੂ ਨਾਨਕ ਨੇ ਇਸ ਗੱਲ ਨੂੰ ਸਮਝਿਆ ਪਾਪ ਤੂੰ ਕਰੇ ਬਲੀ ਕਿਸੇ ਦੀ ਦਵੇ। ਗੁਰਦੇਵ ਨੇ ਬਾਣੀ ਵਿੱਚ ਕਿਹਾ ਭਗਤ ਕਬੀਰ ਜੀ ਕਹਿੰਦੇ ਸਰ ਜਿਉ ਕੱਟ ਹੈ ਨਿਰਜਿਉ ਪੂਜੈ ਅੰਤ ਕਾਲ ਕੋ ਭਾਰੀ ਹੇ ਬੰਦੇ ਪੱਥਰਾਂ ਮੂਰਤੀਆਂ ਦੇ ਅੱਗੇ ਜਿਨ੍ਹਾਂ ਵਿੱਚ ਜਿੰਦ ਨਹੀਂ ਹੈ ਉਹਨਾਂ ਦੇ ਅੱਗੇ ਜਿਨ੍ਹਾਂ ਵਿੱਚ ਜਿੰਦ ਹੈ ਪਸ਼ੂਆਂ ਨੂੰ ਤੂੰ ਝਟਕਾਉਣਾ ਹੈ ਇਹ ਤੇਰੇ ਜੀਵਨ ਦਾ ਸਭ ਤੋਂ ਵੱਡਾ ਪਾਪ ਹੈ। ਇਹ ਗੱਲ ਗੁਰੂ ਨਾਨਕ ਨੇ ਕਹੀ ਬਾਣੀ ਵਿੱਚ ਮਾਨਸ ਖਾਣੇ ਕਰੇ ਨਿਵਾਜ ਛੁਰੀ ਬਗਾਏ ਨੇ ਤਿੰਨ ਗੱਲ ਤਾਕ ਨਹੀਂ ਇਹਨਾਂ ਜੀਆਂ ਜਨਤਾ ਦੀ ਬਲੀ ਨਹੀਂ ਇਹਨਾਂ ਦਾ ਸਤਿਕਾਰ ਕਰੋ। ਹਾਂ ਜੇ ਪ੍ਰਾਣ ਦੇਣੇ ਹੀ ਹਨ ਜੇ ਪ੍ਰਾਣ ਦੇਣੇ ਹੀ ਹੈ ਆਪਣੇ ਪ੍ਰਾਣ ਦੇ ਦੂਜਿਆਂ ਨੂੰ ਕਿਉਂ ਮਰਵਾਉਣਾ ਹੈ ਦੂਜਿਆਂ ਦੀ ਬਲੀ ਪਾਪ ਤੂੰ ਕਰੇ ਭੁਗਤੇ ਕੋਈ ਆਪ ਤੂੰ ਪ੍ਰਾਣ ਤਿਆਰ ਕਰ ਆਪਾ ਵਾਰ ਆਪਾ ਵਾਰ। ਬਣੀਂਦਰ ਸਾਹਿਬ ਨੇ ਕਿਹਾ ਗੁਰਦੇਵ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ ਚਰਨ ਗੌਂ ਬਕੋਂ ਸ਼ੁਭ ਰਸਣਾ ਦੀਜੈ ਪ੍ਰਾਣ ਅਕੋਰ ਆਪਣੇ ਪ੍ਰਾਣ ਤਿਆਗ ਤੂੰ ਕਹਿ ਮੈਂ ਪਾਪ ਕੀਤੇ ਆਪਾ ਵਾਰ ਆਪੇ ਦਾ ਖਤਮਾ ਕਰ ਬੇਨਤੀ ਕਰ ਮਾਲਕ ਅੱਗੇ ਮੈਂ ਪਾਪ ਕੀਤੇ ਦੂਜੇ ਨੂੰ ਕਿਉਂ ਤੂੰ ਕਿਉਂ ਮਰਵਾਉਣਾ ਹੈ। ਇਹਦਾ ਮਤਲਬ ਕੁਦਰਤ ਨਾਲ ਪ੍ਰੇਮ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ ਡਾਲੀ ਨਾਲੋਂ ਤੋੜ ਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈ ਜੇ ਲੱਗ ਗਾਹਕ ਆ ਕੇ ਸੁੰਘੇ ਖਾਲੀ ਇੱਕ ਨਾ ਜਾਈ। ਉਹਦਾ ਇਹੀ ਇਸ਼ਾਰਾ ਸੀ ਨਾ ਕਿ ਫੁੱਲਾਂ ਪੱਤਿਆਂ ਅੰਦਰ ਇਸ ਬਨਸਪਤੀ ਦੇ ਅੰਦਰ ਜਿੰਦ ਹੈ। ਬਨਸਪਤੀ ਇਹ ਕਹਿ ਰਹੀ ਹੈ ਜੋ ਗੁਰੂ ਹਰਿਰਾਏ ਮਹਾਰਾਜ ਜੀ ਸਮਝਾ ਕੇ ਗਏ ਹਨ ਕਿ ਸੰਸਾਰ ਦੇ ਲੋਕੋ ਬਨਸਪਤੀ ਦਾ ਸਤਿਕਾਰ ਕਰੋ। ਅੱਜ ਇਹ ਗੱਲ ਸੰਸਾਰ ਪੱਧਰ ਤੇ ਪ੍ਰਚਲਿਤ ਹੋਈ ਪਰ ਸਿੱਖ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਤੇ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚੋਂ ਵਿਚਾਰ ਆਏ ਹਨ। ਸਿੱਖ ਨੂੰ ਪਤਾ ਹੀ ਨਹੀਂ ਹੈ ਤੇ ਮੇਰੇ ਗੁਰੂ ਨੇ ਵਿਸ਼ਾ ਆਰੰਭ ਕੀਤਾ ਸੀ। ਪਤਾ ਹੀ ਨਹੀਂ ਹੈ ਕਿੰਨੇ ਜੀਵ ਜੰਤੂਆਂ ਨੂੰ ਗੁਰੂ ਸਾਹਿਬ ਜੀ ਨੇ ਆਪ ਪਾਲਿਆ ਸ਼ਿਕਾਰ ਵੀ ਕੀਤੇ ਜਿੱਥੇ ਲੋੜ ਸੀ ਇਹ ਵੀ ਜ਼ਰੂਰੀ ਸੀ ਸਿੱਖਾਂ ਦੇ ਵਿੱਚ ਰੋਹ ਭਰਨ ਵਾਸਤੇ ਜੋਸ਼ ਭਰਨ ਵਾਸਤੇ। ਪਰ ਗੁਰੂ ਸਾਹਿਬ ਜੀ ਨੇ ਕਿੰਨੇ ਪਰਿੰਦਿਆਂ ਨੂੰ ਪੰਛੀਆਂ ਨੂੰ ਜਾਨਵਰਾਂ ਨੂੰ ਆਪਣੀ ਹਜ਼ੂਰੀ ਵਿੱਚ ਕੀਰਤਪੁਰ ਸਾਹਿਬ ਵਿਖੇ ਚਿੜੀਆ ਘਰ ਤਿਆਰ ਕੀਤੇ ਜੂ ਤਿਆਰ ਕੀਤੇ। ਰਾਜੇ ਮਹਾਰਾਜੇ ਆਉਣੇ ਉਹਨਾਂ ਨੂੰ ਤਾਕੀਦ ਦੇਣੀ ਵੀ ਨਹੀਂ ਸ਼ਿਕਾਰ ਬੰਦ ਕਰ ਦਿਓ ਇਸ ਤਰ੍ਹਾਂ ਜੀਆਂ ਦਾ ਘਾਤ ਬੰਦ ਕਰ ਦਿਓ ਬਲੀਆਂ ਬੰਦ ਕਰ ਦਿਓ ਸਤਿਕਾਰ ਕਰੋ ਕੁਦਰਤ ਦਾ। ਇੱਕ ਸਿੱਖਿਆ ਨੇ ਜੀਵਨ ਬਦਲ ਦਿੱਤਾ। ਇਉਂ ਕਹੀਏ ਜੇ ਗੁਰੂ ਦੀ ਵਿਚਾਰ ਨੂੰ ਅੱਜ ਸਮੁੱਚਾ ਸੰਸਾਰ ਬਣਾ ਲਵੇ ਤਾਂ ਪੂਰੀ ਕਾਇਨਾਤ ਬਦਲਦੀ ਹੈ। ਪੂਰੀ ਕਾਇਨਾਤ ਕੁਦਰਤ ਦਾ ਸਤਿਕਾਰ ਕੁਦਰਤ ਦੀ ਪੂਜਾ ਨਹੀਂ। ਰੋਜ਼ ਸਿੱਖ ਪੜ੍ਹਦਾ ਹੈ ਗਗਨ ਮੈਂ ਥਾਲ ਰੱਬ ਚੰਦ ਕੁਦਰਤ ਦਾ ਸਤਿਕਾਰ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲਿਆਂਦ ਨੂੰ ਪਵਨ ਚਬਰੂ ਕਰੇ ਸਗਰ ਬਦਰਾਏ ਫਲੰਤ ਜੋਤੀ। ਕੋਈ ਫੁੱਲ ਸਾਡੇ ਕੋਲੋਂ ਟੁੱਟੇ ਨਾ